ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਸਮਾ ਹੈ ਸ੍ਰੀ ਸਹਿਜ ਪਾਠ ਦਾ ਅੱਜ ਦੇ ਸਹਿਜ ਪਾਠ ਆਪ ਜੀ ਸਰਵਣ ਕਰੋਗੇ ਤਨ ਗੁਰ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਰੰਗ 1063 ਤੋਂ ਤੀਜੇ ਪਾਸ਼ਾ ਤਨ ਗੁਰਮਰਦਾਸ ਜੀ ਮਹਾਰਾਜ ਕਿਰਪਾ ਕਰ ਰਹੇ ਹਨ ਤਾਂ ਸਾਰੀ ਸੰਗਤ ਜੋ ਹਰ ਰੋਜ਼ ਬਾਣੀ ਪੜ੍ਹਦੇ ਹੋ ਸੁਣਦੇ ਹੋ ਆਓ ਤਿਆਰ ਹੋਵੋ ਸਤਿਗੁਰੂ ਜੀ ਕਿਰਪਾ ਕਰਨ ਸਭ ਨੂੰ ਉਦਮ ਤੇ ਬਖਸ਼ਿਸ਼ ਕਰਨ ਸਾਡਾ ਸਮਾਂ ਜ਼ਿੰਦਗੀ ਦਾ ਸਫਲ ਹੋਵੇ ਆਓ ਆਰੰਭ ਕਰੀਏ ਸ੍ਰੀ ਸਹਿਜ ਪਾਠ ਧੰਗੁਰ ਗ੍ਰੰਥ ਸਾਹਿਬ ਜੀ ਮਹਾਰਾਜੀ ਦੇ ਪਾਵਨ ਪਵਿੱਤਰ ਅੰਗ 1063 ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ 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 ਮਾਰੂ ਮਹੱਲਾ ਤੀਜਾ ਜੋ ਤੁਧ ਕਰਣਾ ਸੋ ਕਰ ਪਾਇਆ ਬਾਣੇ ਵਿੱਚ ਕੋ ਬਿਰਲਾ ਆਇਆ ਬਾਣਾ ਮੰਨੇ ਸੋ ਸੁਖ ਪਾਏ ਬਾਣੇ ਵਿੱਚ ਸੁਖ ਪਾਏ ਦਾ ਗੁਰਮੁਖ ਤੇਰਾ ਬਾਣਾ ਭਾਵੈ ਸਹਜੇ ਹੀ ਸੁਖ ਸੱਚੋ ਕਮਾਵੇ ਭਾਣੇ ਨੂੰ ਲੋਚੈ ਬਹੁ ਤੇਰੀ ਆਪਣਾ ਭਾਣਾ ਆਪ ਮਨਾਏਂਦਾ ਤੇਰਾ ਭਾਣਾ ਮੰਨੇ ਸੋ ਮਿਲੈ ਤੁਧ ਆਏ ਜਿਸ ਭਾਣਾ ਭਾਵੈ ਸੋ ਤੁਝੇ ਸਮਾਏ ਭਾਣੇ ਵਿੱਚ ਵੱਡੀ ਬੜਿਆਈ ਭਾਣਾ ਕਿਸਹਿ ਕਰਾਏਦਾ ਜਾ ਤਿਸ ਭਾਵੈ ਤਾ ਗੁਰੂ ਮਿਲਾਏ ਗੁਰਮੁਖ ਨਾਮ ਪਦਾਰਥ ਪਾਏ ਤੁਧ ਆਪਣੈ ਭਾਣ ਸਭ ਸ੍ਰਿਸ਼ਟ ਉਪਾਈ ਜਿਸਨੋ ਭਾਣਾ ਦੇਹ ਤਿਸ ਭਾਏ ਦਾ ਮਨਮੁਖ ਅੰਧ ਕਰੇ ਚਤੁਰਾਈ ਭਾਣਾ ਨਾ ਮੰਨੇ ਬਹੁਤ ਦੁਖ ਪਾਈ ਪਰਮੇ ਭੂਲਾ ਆਵੈ ਜਾਏ ਘਰ ਮਹਿਲ ਨਾ ਕਬਹ ਪਾਏ ਦਾ ਸਤਗੁਰ ਮੇਲੇ ਦੇ ਵੜਾਈ ਸਤਗੁਰ ਕੀ ਸੇਵਾ ਤੋਰੇ ਫਰਮਾਈ ਸਤਗੁਰ ਸੇਵੇ ਤਾਂ ਨਾਮ ਪਾਏ ਨਾਮੇ ਹੀ ਸੁਖ ਪਾਏ ਦਾ ਸਭ ਨਵ ਹੋ ਉਪਜੈ ਨਵ ਹੋ ਛੀਜੈ ਗੁਰ ਕਿਰਪਾ ਤੇ ਮਨ ਤਨ ਭੀਜੈ ਰਸਨਾ ਨਾਮ ਤੇ ਆਏ ਰਸ ਭੀਜੈ ਰਸ ਹੀ ਤੇ ਰਸ ਪਾਏ ਦਾ ਮਹਿਲ ਅੰਦਰ ਮਹਿਲ ਕੋ ਪਾਏ ਗੁਰ ਕੈ ਸਬਦ ਸਾਚੇ ਚੇਤ ਲਾਏ ਜਿਸਨੋ ਸਾਚੋ ਦੇ ਸੋਈ ਸਾਚੋ ਪਾਏ ਸੱਚੇ ਸੱਚ ਮਿਲਾਏ ਦਾ ਨਾਮ ਵਿਸਾਰੇ ਮਾਨੇ ਤਨ ਦੁੱਖ ਪਾਇਆ ਮਾਇਆ ਮੋਹ ਸਭ ਰੋਗ ਕਮਾਇਆ ਬਿਨ ਨਾਵੈ ਮਨ ਤਨ ਹੈ ਕੁਸਟੀ ਨਰ ਕੇ ਵਾਸਾ ਪਾਏ ਦਾ ਨਾਮ ਰਤੇ ਤੈਨ ਨਿਰਮਲ ਦਿਹਾ ਨਿਰਮਲ ਹੰਸਾ ਸਦਾ ਸੁਖ ਨਿਹਾ ਨਾਮ ਸਲਾਹੇ ਸਦਾ ਸੁਖ ਪਾਇਆ निज ਘਰ ਵਾਸਾ ਪਾਏ ਦਾ ਸਭ ਕੋ ਵਣਜ ਕਰੀ ਵਾਪਾਰ ਵਿਣਨਾਵੇ ਸਭ ਟੋਟਾ ਸੰਸਾਰਾ ਨਾ ਗੋ ਆਇਆ ਨਾ ਗੋ ਜਾਸੀ ਵਿਣਨਾਵੇ ਦੁੱਖ ਪਾਏ ਦਾ ਜਿਸਨੋ ਨਾਮ ਦੇ ਸੋ ਪਾਏ ਗੁਰ ਕੈ ਸਬਦ ਹਰ ਮਨ ਵਸਾਏ ਗੁਰ ਕਿਰਪਾ ਤੇ ਨਾਮ ਵਸਿਆ ਘਟ ਅੰਤਰ ਨਾਮੋ ਨਾਮ ਧਿਆਇਦਾ ਨਾਵੈ ਨੋ ਲੋਚੈ ਜੇਤੀ ਸਭ ਆਈ ਨਾਉ ਤਿਨਾ ਮਿਲੈ ਤੋਰੇ ਪੁਰਬ ਕਮਾਈ ਜਿਨੀ ਨਾਉ ਪਾਇਆ ਸੇ ਬੜ ਭਾਗੀ ਗੁਰ ਕੈ ਸਬਦ ਮਿਲਾਇਦਾ ਕਾਇਆ ਕੋਟ ਅਤਿ ਅਪਾਰ ਤਿਸ ਵਿੱਚ ਬਹਿ ਪ੍ਰਭ ਕਰੇ ਵਿਚਾਰਾ ਸੱਚਾ ਨਿਆਉ ਸੱਚੋ ਬਾਪਾਰਾ ਨਿਹਚਲ ਵਾਸਾ ਪਾਏ ਦਾ ਅੰਤਰ ਘਰ ਬੰਕੇ ਥਾਨ ਸੁਹਾਇ ਗੁਰਮੁਖਿ ਬਿਰਲੈ ਕਨੈ ਥਾਨ ਪਾਇਆ ਇਤਿ ਸਾਥ ਨਿਭਹਿ ਸਾਲਾਹੇ ਸੱਚੇ ਹਰ ਸੱਚਾ ਮਨ ਵਸਾਏ ਦਾ ਮੇਰਾ ਕਰਤੈ ਇੱਕ ਬਣਤ ਬਣਾਈ ਇਸ ਦੇਹੀ ਵਿੱਚ ਸਭ ਵਥ ਪਾਈ ਨਾਨਕ ਨਾਮ ਬਣ ਜਹੇ ਰੰਗ ਰਾਤੇ ਗੁਰਮੁਖ ਕੋ ਨਾਮ ਪਾਏ ਦਾ ਮਾਰੂ ਮਹੱਲਾ ਤੀਜਾ ਕਾਇਆ ਕੰਚਨ ਸ਼ਬਦ ਵਿਚਾਰਾ ਚੇਹ ਹਰ ਬਸੈ ਜਿਸ ਦਾ ਅੰਤ ਨਾ ਪਾਰ ਆਵਾਰਾ ਅਨ ਦਿਨ ਹਰ ਸਿਬਿਹ ਸੱਚੀ ਬਾਣੀ ਹਰ ਜਿਉ ਸਬਦ ਮਿਲਾਇਦਾ ਹਰ ਚੇਤਹ ਤਿਨ ਬਲਹਾਰੈ ਜਾਓ ਗੁਰ ਕੈ ਸਬਦ ਤਿਨ ਮੇਲ ਮਿਲਾਓ ਤਿਨ ਕੀ ਧੂਰ ਲਾਈ ਮੁਖ ਮਸਤਕ ਸਤ ਸੰਗਤ ਬਹਿ ਗੁਣ ਗਾਏ ਦਾ ਹਰ ਕੇ ਗੁਣ ਗਾਵਾ ਜੇ ਹਰ ਪ੍ਰਭ ਭਾਵਾ ਅੰਤਰ ਹਰ ਨਾਮ ਸਬਦ ਸੁਹਾਵਾ ਗੁਰ ਬਾਣੀ ਚਹ ਕੁੰਡੀ ਸੁਣੀਐ ਸਾਚੈ ਨਾਮੈ ਸਮਾਏ ਦਾ ਸੋ ਜਨ ਸਾਚਾ ਜੇ ਅੰਤਰ ਭਾਲੇ ਗੁਰ ਕੈ ਸਬਦ ਹਰ ਨਦਰ ਨਿਹਾਲੇ ਗਿਆਨ ਅੰਜਨ ਪਾਏ ਗੁਰ ਸਬਦੀ ਨਦਰੀ ਨਦਰ ਮਿਲਾਏ ਦਾ ਵੱਡਾ ਭਾਗ ਇਹੋ ਸਰੀਰ ਪਾਇਆ ਮਾਨਸ ਜਨਮ ਸਬਦ ਚਿਤ ਲਾਇਆ ਬਿਨ ਸਬਦ ਸਭ ਅੰਧ ਅੰਧੇਰਾ ਗੁਰਮੁਖ ਕਿਸਹਿ 부ਝਾਏ ਦਾ ਇਕ ਕਿਤ ਆਏ ਜਨਮ ਗਵਾਏ ਮਨਮੁਖ ਲਾਗੇ ਦੂਜੈ ਭਾਏ ਏਹ ਵੇਲਾ ਫਿਰ ਹਾਥ ਨ ਆਵੇ ਪਗ ਖਿਸੇ ਪਛਤਾਇਦਾ ਗੁਰ ਕੈ ਸਬਦ ਪਵਿੱਤਰ ਸਰੀਰਾ ਤਿਸ ਵਿੱਚ ਵਸੈ ਸੱਚ ਗੁਣੀ ਗਹੀਰਾ ਸੱਚੋ ਸੱਚ ਵੇਖੈ ਸਭ ਥਾਈ ਸੱਚ ਸੁਣ ਮਨ ਵਸਾਏ ਦਾ ਹਮੈ ਗਣਤ ਗੁਰ ਸਬਦੇ ਨਿਵਾਰੇ ਹਰ ਜੀਉ ਹਿਰਦੈ ਰਖੋ ੳਰ ਧਾਰੇ ਗੁਰ ਕੈ ਸਬਦ ਸਦਾ ਸਾਲਾਹੇ ਮਿਲ ਸਾਚੇ ਸੁਖ ਪਾਏ ਦਾ ਸੋਚੇ ਤੇ ਜਿਸ ਆਪ ਚੇਤਾਏ ਗੁਰ ਕੈ ਸਬਦ ਵਸੈ ਮਨ ਆਏ ਆਪੇ ਵੇਖੈ ਆਪੇ 부ਝੈ ਆਪੇ ਆਪ ਸਮਾਏਂਦਾ ਜਿਨ ਮਨ ਵਿੱਚ ਵਾਥ ਪਾਈ ਸੋਈ ਜਾਣੈ ਗੁਰ ਕੈ ਸਬਦੈ ਆਪ ਪਛਾਣੈ ਆਪ ਪਛਾਣੈ ਸੋਈ ਜਨ ਨਿਰਮਲ ਬਾਣੀ ਸ਼ਬਦ ਸੁਣਾਏਂਦਾ ਇਹ ਕਾਇਆ ਪਵਿੱਤ ਹੈ ਸਰੀਰ ਗੁਰ ਸਬਦੀ ਚੇਤਾ ਗੁਣੀ ਗਹੀਰ ਅਨ ਦਿਨ ਗੁਣ ਗਾਵੇ ਰੰਗ ਰਤਾ ਗੁਣ ਕਹ ਗੁਣੀ ਸਮਾਏ ਦਾ ਇਹੋ ਸਰੀਰ ਸਭ ਮੂਲ ਹੈ ਮਾਇਆ ਦੁਜੈ ਪਾਏ ਪਰਮੈ ਭੁਲਾਇਆ ਹਰ ਨਾ ਚੇਤੇ ਸਦਾ ਦੁੱਖ ਪਾਏ ਬਿਨ ਹਰ ਚੇਤੇ ਦੁੱਖ ਪਾਏ ਦਾ ਜੇ ਸਤਗੁਰ ਸੇਵੇ ਸੋ ਪਰਵਾਣ ਕਾਇਆ ਹੰਸ ਨਿਰਮਲ ਦਰ ਸੱਚੈ ਜਾਣ ਹਰ ਸੇਵੇ ਹਰ ਮਨ ਨੇ ਵਸਾਏ ਸੋ ਹੈ ਹਰ ਗੁਣ ਗਾਏ ਦਾ ਬਿਨ ਭਾਗ ਗੁਰ ਸੇਵਿਆ ਨ ਜਾਏ ਮਨ ਮੁਖ ਭੂਲੇ ਮੋਏ ਬਿਲ ਲਾਏ ਜਨ ਕੋ ਨਦਰ ਹੋਵੇ ਗੁਰ ਕੇਰੀ ਹਰ ਜੀਉ ਆਪ ਮਿਲਾਏ ਦਾ ਕਾਇਆ ਕੋਟ ਪੱਕੇ ਹਟ ਨਾਲੇ ਗੁਰਮੁਖ ਲੇਵੈ ਬਸਤ ਸੰਭਾਲੇ ਹਰ ਕਾ ਨਾਮ ਧਿਆਏ ਦਿਨ ਰਾਤੀ ਊਤਮ ਪਦਵੀ ਪਾਏ ਦਾ ਆਪੇ ਸੱਚਾ ਹੈ ਸੁਖ ਦਾਤਾ ਪੂਰੇ ਗੁਰ ਕੈ ਸਬਦ ਪਛਾਤਾ ਨਾਨਕ ਨਾਮ ਸਲਾਹੇ ਸਾਚਾ ਪੂਰੇ ਭਾਗ ਕੋ ਪਾਏ ਦਾ ਮਾਰੂ ਮਹੱਲਾ ਤੀਜਾ ਨਿਰੰਕਾਰ ਆਕਾਰ ਉਪਾਇਆ ਮਾਇਆ ਮੋਹ ਹੁਕਮ ਬਣਾਇਆ ਆਪੇ ਖੇਲ ਕਰੇ ਸਭ ਕਰਤਾ ਸੋਹਣੇ ਸਾਚਾ ਮਨ ਵਸਾਏ ਦਾ ਮਾਇਆ ਮਾਈ ਤ੍ਰੈ ਗੁਣ ਪਰਸੂਤ ਜਮਾਇਆ ਚਾਰੇ ਬੇਦ ਬ੍ਰਹਮੇ ਨੋ ਫੁਰਮਾਇਆ ਵਰੇ ਮਾਹ ਵਾਰ ਥਿੱਤੀ ਕਰ ਇਸ ਜਗ ਮਹਿ ਸੋਜੀ ਪਾਏ ਦਾ ਗੁਰਸੇਵਾ ਤੇ ਕਰਨੀ ਸਾਰ RAM ਨਾਮ ਰੱਖ ਹੋਰ ਧਾਰ ਗੁਰਬਾਣੀ ਵਰਤੀ ਜਗ ਅੰਤਰ ਇਸ ਬਾਣੀ ਤੇ ਹਰ ਨਾਮ ਪਾਏ ਦਾ ਵੇਦ ਪੜੈ ਅਨ ਦਿਨ ਬਾਦ ਸਮਾਲੇ ਨਾਮ ਨ ਚੇਤਾ ਬੱਦ੍ਦਾ ਜਮ ਕਾਲੇ ਦੂਜੈ ਭਾਏ ਸਦਾ ਦੁਖ ਪਾਏ ਤ੍ਰੈ ਗੁਣ ਭਰਮ ਭੁਲਾਈ ਦਾ ਗੁਰਮੁਖ ਏਕ ਸਸਿਉ ਲਿਵ ਲਾਏ ਤਰੇ ਬਿਦ ਮਨਸਾ ਮਨਹਿ ਸਮਾਏ ਸਾਚੈ ਸਬਦ ਸਦਾ ਹੈ ਮੁਕਤਾ ਮਾਇਆ ਮੋਹ ਚੁਕਾਏ ਦਾ ਜੋ ਤੁਰ ਰਾਤੇ ਸੇ ਹੁਣੇ ਰਾਤੇ ਗੁਰ ਪ੍ਰਸਾਦੀ ਸਹਜੇ ਮਾਤੇ ਸਤਿਗੁਰ ਸੇਵ ਸਦਾ ਪ੍ਰਭ ਪਾਇਆ ਆਪੇ ਆਪ ਮਿਲਾਏ ਦਾ ਮਾਇਆ 모ਹ ਪਰਮ ਨ ਪਾਏ ਦੂਜੈ ਭਾਇ ਲੱਗਾ ਦੁਖ ਪਾਏ ਸੁਹਾਰਾ ਰੰਗ ਦਿਨ ਥੋੜੇ ਹੋਵੇ ਇਸ ਜਾਂਦੇ ਬਿਲਮ ਨ ਲਾਏ ਦਾ ਇਹੋ ਮਨ ਭੈ ਭਾਏ ਰੰਗਾਈ ਇਤ ਰੰਗ ਸਾਚੇ ਮਾਹੇ ਸਮਾਏ ਪੂਰੇ ਭਾਗ ਕੋ ਇਹ ਰੰਗ ਪਾਏ ਗੁਰਮਤੀ ਰੰਗ ਚੜਾਏ ਦਾ ਮਨਮੁਖ ਬਹੁਤ ਕਰੇ ਅਬਮਾਨ ਦਰਗਹਿ ਕਬਹੀ ਨਾ ਪਾਵੈ ਮਾਨ ਦੂਜੈ ਲਾਗੇ ਜਨਮ ਗਵਾਇਆ ਬਿਨ ਬੂਝੇ ਦੁਖ ਪਾਏ ਦਾ ਮੇਰੇ ਪ੍ਰਭ ਅੰਦਰ ਆਪ ਲੁਕਾਇਆ ਗੁਰ ਪ੍ਰਸਾਦੀ ਹਰ ਮਿਲਾ ਮਿਲਾਇਆ ਸੱਚਾ ਪ੍ਰਭ ਸੱਚਾ ਬਾਪਾਰਾ ਨਾਮ ਅਮੋਲਕ ਪਾਏ ਦਾ ਇਸ ਕਾਇਆ ਕੀ ਕੀਮਤ ਕਨੇ ਨ ਪਾਈ ਮੇਰਾ ਠਾਕੁਰ ਇਹ ਬਣਤ ਬਣਾਈ ਗੁਰਮੁਖ ਹੋਵੇ ਸੋ ਕਾਇਆ ਸੋਧੈ ਅਪਹਿ ਆਪ ਮਿਲਾਏਂਦਾ ਕਾਇਆ ਵਿੱਚ ਟੋਟਾ ਕਾਇਆ ਵਿੱਚ ਲਾਹਾ ਗੁਰਮੁਖ ਖੋਜੇ ਵੇ ਪਰਵਾਹਾ ਗੁਰਮੁਖ ਬਣਜ ਸਦਾ ਸੁਖ ਪਾਏ ਸਹਜੇ ਸਹਜ ਮਿਲਾਏਂਦਾ ਸੱਚਾ ਮਹਿਲ ਸੱਚੇ ਭੰਡਾਰਾ ਆਪੇ ਦੇਵੇ ਦੇਵਨਹਾਰਾ ਗੁਰਮੁਖੇ ਸਾਲਾਹੇ ਸੁਖ ਦਾਤੇ ਮਨ ਮੇਲੇ ਕੀਮਤ ਪਾਏ ਦਾ ਕਾਇਆ ਵਿੱਚ ਵਸ ਕੀਮਤ ਨਹੀਂ ਪਾਈ ਗੁਰਮੁਖੇ ਆਪੇ ਦੇ ਬੜਿਆਈ ਜਿਸ ਦਾ ਹੱਟ ਸੋਈ ਵਥ ਜਾਣੈ ਗੁਰਮੁਖ ਦੇ ਨਾ ਪਛੋਤਾਏ ਦਾ ਹਰ ਜੀਉ ਸਭ ਮਹਿ ਰਹਿ ਅਸਮਾਈ ਗੁਰ ਪ੍ਰਸਾਦੀ ਪਾਇਆ ਜਾਈ ਆਪੇ ਮੇਲ ਮਿਲਾਏ ਆਪੇ ਸਬਦੇ ਸਹਿਜ ਸਮਾਏ ਦਾ ਆਪੇ ਸੱਚਾ ਸਬਦੇ ਮਿਲਾਈ ਸਬਦੇ ਵਿੱਚੋਂ ਭਰਮ ਚੁਕਾਏ ਨਾਨਕ ਨਾਮ ਮਿਲੇ ਵੜਾਈ ਨਾਮੇ ਹੀ ਸੁਖ ਪਾਏ ਦਾ ਮਾਰੂ ਮਹੱਲਾ ਤੀਜਾ ਅਗਮ ਅਗੋਚਰ ਵੇ ਪਰਵਾਹੇ ਆਪੇ ਮਿਹਰਬਾਨ ਅਗਮ ਅਥਾਹੇ ਅੱਪੜ ਕੋਏ ਨਸਕੈ ਤਿਸਨੂੰ ਗੁਰਸਬਦੀ ਮੇ ਲਾਇ ਤਦਨੋ ਸੇਵਹਿ ਜੋ ਤੁਦ ਭਾਵਹਿ ਗੁਰ ਕੈ ਸਬਦੇ ਸੱਚੇ ਸਮਾਵਹਿ ਅਨ ਦਿਨ ਗੁਣ ਰਵਹਿ ਦਿਨ ਰਾਤੀ ਰਸਨਾ ਹਰ ਰਸ ਬਾਇਆ ਸਬਦ ਮਰਹੇ ਸੇ ਮਰਨ ਸਵਾਰ ਰਹਿ ਹਰ ਕੇ ਗੁਣ ਹਿਰਦੈ ਉਰ ਧਾਰਹਿ ਜਨਮ ਸਫਲ ਹਰ ਚਰਣੀ ਲਾਗੇ ਦੂਜਾ ਭਾਉ ਚੁਕਾਇਆ ਹਰ ਜੀਉ ਮੇਲੇ ਆਪੇ ਮਿਲਾਏ ਗੁਰ ਕੈ ਸਬਦਿ ਆਪ ਗਵਾਏ ਅਨ ਦਿਨ ਸਦਾ ਹਰਿ ਭਗਤੀ ਰਾਤੇ ਇਸ ਜਗ ਮਹਿ ਲਾਹਾ ਪਾਇਆ ਤੇਰੇ ਗੁਣ ਕਹਾ ਮੈਂ ਕਹਿਣ ਨਜਾਈ ਅੰਤ ਨਪਾਰਾ ਕੀਮਤ ਨਹੀਂ ਪਾਈ ਆਪੇ ਦਇਆ ਕਰੇ ਸੁਖਦਾਤਾ ਗੁਣਮਹੇ ਗੁਣੀ ਸੰਮਾਇ ਇਸ ਜਗ ਮਹੇ ਮੋਹ ਹੈ ਪਾਸਾਰਾ ਮਨਮੁਖ ਅਗਿਆਨੀ ਅੰਧ ਅੰਧਾਰਾ ਧੰਦਾ ਤਾਵਤ ਜਨਮ ਗਵਾਇਆ ਬਿਨ ਨਾਵੈ ਦੁੱਖ ਪਾਇਆ ਕਰਮ ਹੋਵੇ ਤਾਂ ਸਤਗੁਰ ਪਾਏ ਹਉ ਮੈ ਮੈਲ ਸਬਦ ਜਲਾਏ ਮਨ ਨਿਰਮਲ ਗਿਆਨ ਰਤਨ ਚੰਦਨ ਅਗਿਆਨ ਅੰਧੇਰ ਗਵਾਇਆ ਤੇਰੇ ਨਾਮ ਅਨੇਕ ਕੀਮਤ ਨਹੀਂ ਪਾਈ ਸੱਚੋ ਨਾਮ ਹਰ ਹਿਰਦੈ ਵਸਾਈ ਕੀਮਤ ਕੌਣ ਕਰੇ ਪ੍ਰਭ ਤੇਰੀ ਤੂੰ ਆਪੇ ਸਹਿਜ ਸਮਾਇਆ ਨਾਮ ਅਮੋਲਕ ਅਗਮ ਅਪਾਰਾ ਨਾ ਕੋ ਹੋਆ ਤੋਲਣਹਾਰਾ ਆਪੇ ਤੋਲੇ ਤੋਲ ਤੋਲਾਈ ਗੁਰ ਸਬਦੀ ਮੇਲ ਤੋ ਲਾਇਆ ਸੇਵਕ ਸੇਵਹਿ ਕਰਹਿ ਅਰਦਾਸ ਤੂੰ ਆਪੇ ਮੇਲ ਬਹਲੇ ਪਾਸ ਸਭਨਾ ਜੀਆਂ ਕਾ ਸੁਖ ਦਾਤਾ ਪੂਰੇ ਕਰਮ ਧਿਆਇ ਜਤ ਸਤ ਸੰਜਮ ਜੇ ਸੱਚੋ ਕਮਾਵੈ ਇਹੋ ਮਨ ਨਿਰਮਲ ਜੇ ਹਰ ਗੁਣ ਗਾਵੈ ਇਸ ਵਿਖਮਹਿ ਅੰਮ੍ਰਿਤ ਪ੍ਰਾਪਤ ਹੋਵੈ ਹਰ ਜੀਵ ਮੇਰੇ ਭਾਇ ਜਿਸਨੋ ਬੁਝਾਏ ਸੋਈ 부ਝੈ ਹਰ ਗੁਣ ਗਾਵੈ ਅੰਦਰ ਸੁਝੈ ਹਉ ਮੈਂ ਮੇਰਾ ਠਾ ਕਿ ਰਹਾਏ ਸਹਜੇ ਹੀ ਸੱਚ ਪਾਇਆ ਬਿਨ ਕਰਮ ਹੋਰ ਫਿਰੈ ਕਨੇਰੀ ਮਰ ਮਰ ਜੰਮੈ ਚੁੱਕੈ ਨਾ ਫੇਰੀ ਵਿਖ ਕਾਰਾਤਾ ਵਿਖ ਕਮਾਵੈ ਸੁਖ ਨ ਕਬਹੂ ਪਾਇਆ ਬਹੁਤੇ ਭੇਖ ਕਰੇ ਭੇਖ ਧਾਰੀ ਬਿਨ ਸਬਦੈ ਹਉ ਮੈਂ ਕਨੈ ਨਾ ਮਾਰੀ ਜੀਵਤ ਮਰੈ ਤਮੋ ਕਤ ਪਾਏ ਸਚੈ ਨਾਏ ਸਮਾਇ ਅਗਿਆਨ ਤ੍ਰਿਸਨਾ ਇਸ ਤਨਹਿ ਜਲਾਏ ਤਿਸ ਦੀ ਬੂਜੈ ਜੇ ਗੁਰ ਸ਼ਬਦ ਕਮਾਏ ਤਨ ਮਨ ਸੀਤਲ ਕਰੋਧ ਨਿਵਾਰੇ ਹਉਮੈ ਮਾਰ ਸਮਾਇ ਸਚਾ ਸਾਹਿਬ ਸੱਚੀ ਵਡਿਆਈ ਗੁਰ ਪ੍ਰਸਾਦੀ ਵਿਰ ਲੈ ਪਾਈ ਨਾਨਕ ਏਕ ਕਹ ਬੇਨੰਤੀ ਨਾਮੇ ਨਾਮ ਸਮਾਇ ਮਾਰੂ ਮਹੱਲਾ ਤੀਜਾ ਨਦਰੀ ਭਗਤਾ ਲੈ ਹੋ ਮਿਲਾਏ ਭਗਤ ਸਲਾਹਨ ਸਦਾ ਲੈ ਬਲਾਏ ਤਉ ਸਰਣਾਈ ਉਬਰਹਿ ਕਰਤੇ ਆਪੇ ਮੇਲ ਮਿਲਾਇ ਪੂਰੇ ਸਬਦੇ ਭਗਤਿ ਸੁਹਾਈ ਅੰਤਰ ਸੁਖ ਤੇਰੇ ਮਨ ਭਾਈ ਮਨ ਤਨ ਸੱਚੀ ਭਗਤੀ ਰਾਤਾ ਸੱਚੇ ਸਿਉ ਚਿਤ ਲਾਇ ਹਉਮੈ ਵਿੱਚ ਸਦ ਜਲੈ ਸਰੀਰਾ ਕਰਮ ਹੋਵੇ ਢੇਟੇ ਗੁਰਪੂਰਾ ਅੰਤਰ ਅਗਿਆਨ ਸ਼ਬਦ 부ਝਾਏ ਸਤਗੁਰ ਤੇ ਸੁਖ ਪਾਇਆ ਮਨਮੁਖ ਅੰਦਾ ਅੰਧ ਕਮਾਏ ਬਹੁ ਸੰਕਟ ਜੋਨੀ ਪਰਮਾਏ ਜਮ ਕਾ ਜੀਵੜਾ ਕਦੇ ਨਾ ਕਾਟੈ ਅੰਤੇ ਬਹੁ ਦੁਖ ਪਾਇਆ ਆਵਣ ਜਾਣ ਸਬਦ ਨਿਵਾਰੇ ਸੱਚ ਨਾਮ ਰਖੈ ਔਰ ਧਾਰੇ ਗੁਰ ਕੈ ਸਬਦ ਮਰੈ ਮਨ ਮਾਰੇ ਹਉ ਮੈਂ ਜਾਏ ਸਮਾਇ ਆਵਣ ਜਾਣੈ ਪਰ ਜਿਬਿ ਗੋਈ ਬਿਨ ਸਤਿਗੁਰ ਥਿਰ ਕੋਏ ਨ ਹੋਈ ਅੰਤਰ ਜੋਤਿ ਸਬਦ ਸੁਖ ਵਸਿਆ ਜੋਤੀ ਜੋਤ ਮਿਲਾਇਆ ਪੰਚ ਦੂਤ ਚਿਤ ਬਹਿ ਵਿਕਾਰਾ ਮਾਇਆ ਮੋਹਕ ਇਹੋ पसारा ਸਤਿਗੁਰ ਸੇਵੇ ਤਾਂ ਮੁਕਤ ਹੋਵੇ ਪੰਚ ਦੂਤ ਵਾਸੇ ਆਇਆ ਬਾਜ ਗੁਰੂ ਹੈ ਮੋਹ ਗੁਬਾਰਾ ਫਿਰ ਫਿਰ ਡੁੱਬੈ ਵਾਰੂ ਵਾਰਾ ਸਤਿਗੁਰ ਭੇਟੇ ਸੱਚੋ ਦੜਾਏ ਸੱਚੋ ਨਾਮ ਮਨ ਪਾਇਆ ਸਾਚਾ ਦਰ ਸਾਚਾ ਦਰਬਾਰ ਸੱਚੇ ਸੇਵਹਿ ਸ਼ਬਦ ਪਿਆਰਾ ਸੱਚੀ ਧੁਨ ਸੱਚੇ ਗੁਣ ਗਾਵਾ ਸੱਚੇ ਮਾਹੇ ਸਮਾਇਆ ਘਰੈ ਅੰਦਰ ਕੋ ਘਰ ਪਾਏ ਗੁਰ ਕੈ ਸਬਦਿ ਸਹਜੇ ਸੁਭਾਏ ਓਥੈ ਸੋਗ ਵਿਜੋਗ ਨ ਵਿਆਪੈ ਸਹਜੇ ਸਹਜੇ ਸਮਾਇ ਦੂਜੈ ਭਾਏ ਦੁਸ਼ਟਾਂ ਕਾ ਵਾਸਾ ਭਉਂਦੇ ਫਿਰਹਿ ਬਹੁ ਮੋਹ ਪਿਆ사 ਕੋ ਸੰਗਤ ਬਹੇ ਸਦਾ ਦੁਖ ਪਾਵਹਿ ਦੁਖੋ ਦੁਖ ਕਮਾਇ ਸਤਗੁਰ ਬਾਜੋ ਸੰਗਤ ਨ ਹੋਈ ਬਿਨ ਸਬਦੈ ਪਾਰ ਨਾ ਪਾਏ ਕੋਈ ਸਹਜੇ ਗੁਣ ਰਵਹਿ ਦਿਨ ਰਾਤੀ ਜੋਤੀ ਜੋਤ ਮਿਲਾਇਆ ਕਾਇਆ ਬਿਰਖ ਪੰਖੀ ਵਿੱਚ ਵਾਸਾ ਅੰਮ੍ਰਿਤ ਚੁਗਹਿ ਗੁਰ ਸ਼ਬਦ ਨਿਵਾਸਾ ਉੜਹਿ ਨਾ ਮੂਲੇ ਨਾ ਆਵਹਿ ਨਾ ਜਾਹੀ ਨਿਜ ਘਰ ਵਾਸਾ ਪਾਇਆ ਕਾਇਆ ਸੋਧਹਿ ਸ਼ਬਦ ਵਿਚਾਰਹਿ ਮੋਹ ਠਗਉਰੀ ਪਰਮ ਨਿਵਾ ਰਹੇ ਆਪੇ ਕਿਰਪਾ ਕਰੇ ਸੁਖ ਦਾਤਾ ਆਪੇ ਮੇਲ ਮਿਲਾਇਆ ਸਦ ਹੀ ਨੇੜੈ ਦੂਰ ਨ ਜਾਣੋ ਗੁਰ ਕੈ ਸਬਦ ਨਜੀਕ ਪਛਾਨੋ ਬਿਗਸੈ ਕਮਲ ਕਿਰਨ ਪਰਗਾਸੈ ਪ੍ਰਗਟ ਕਰ ਦੇਖਾਇਆ ਆਪੇ ਕਰਤਾ ਸੱਚਾ ਸੋਈ ਆਪੇ ਮਾਰ ਜੀਵਾਲੇ ਅਬਰ ਨਾ ਕੋਈ ਨਾਨਕ ਨਾਮ ਮਿਲੇ ਵਡਿਆਈ ਆਪ ਗਵਾਏ ਸੁਖ ਪਾਇਆ ਮਾਰੂ ਸੋ ਲਹੇ ਮਹੱਲਾ ਚੌਥਾ ੴ ਸਤਿਗੁਰ ਪ੍ਰਸਾਦਿ ਸੱਚਾ ਆਪ ਸਵਾਰੁ ਨਹਾਰਾ ਅਬਰ ਨਾ ਸੂਜਸ ਬੀਜੀ ਕਾਰਾ ਗੁਰਮੁਖ ਸੱਚ ਵਸੈ ਘਟ ਅੰਤਰ ਸਹਜੇ ਸੱਚ ਸਮਾਈ ਹੈ ਸਭਨਾ ਸੱਚ ਵਸੈ ਮਨ ਮਾਹੀ ਗੁਰ ਪ੍ਰਸਾਦੀ ਸਹਜ ਸਮਾਈ ਗੁਰ ਗੁਰ ਕਰਤ ਸਦਾ ਸੁਖ ਪਾਇਆ ਗੁਰ ਚਰਣੀ ਚਿਤ ਲਾਈ ਹੈ ਸਤ ਗੁਰ ਹੈ ਗਿਆਨ ਸਤ ਗੁਰ ਹੈ ਪੂਜਾ ਸਤ ਗੁਰ ਸੇਵੀ ਅਬਰ ਨਾ ਦੂਜਾ ਸਤਿਗੁਰ ਤੇ ਨਾਮ ਰਤਨ ਧਨ ਪਾਇਆ ਸਤਿਗੁਰ ਕੀ ਸੇਵਾ ਭਾਈ ਹੈ ਬਿਨ ਸਤਿਗੁਰ ਜੋ ਦੂਜੈ ਲਾਗੇ ਆਬਹਿ ਜਾਹਿ ਭ੍ਰਮ ਮਰਹਿ ਅਭਾਗੇ ਨਾਨਕ ਤਨ ਕੀ ਫਿਰ ਗਾਤੇ ਹੋਵੈ ਜੇ ਗੁਰਮੁਖ ਰਹੇ ਸਰਣਾਈ ਹੈ ਗੁਰਮੁਖ ਪ੍ਰੀਤ ਸਦਾ ਹੈ ਸਾਚੀ ਸਤਗੁਰ ਤੇ ਮੰਗੋ ਨਾਮ ਅਜਾਚੀ ਹੋ ਹੋ ਦਇਆਲ ਕਿਰਪਾ ਕਰ ਹਰ ਜੀਵ ਰਖ ਲੇਵਹ ਗੁਰ ਸਰਨਾਈ ਹੈ ਅੰਮ੍ਰਿਤ ਰਸ ਸਤ ਗੁਰੂ ਚ ਆਇਆ ਦਸਵੇਂ ਦਵਾਰ ਪ੍ਰਗਟ ਹੋਏ ਆਇਆ ਤਹ ਅਨਹਦ ਸ਼ਬਦ ਵੱਜੇ ਧੁਨ ਬਾਣੀ ਸਹਜੇ ਸਹਜ ਸਮਾਈ ਹੈ ਜਿਨ ਕੋ ਕਰਤੈ ਧੁਰਿ ਲੇਖੇ ਪਾਈ ਆਨ ਦਿਨ ਗੁਰ ਗੁਰ ਕਰਤ ਵਿਹਾਈ ਬੇਨ ਸਤਗੁਰ ਕੋਸੀ ਜੈ ਨਾਹੀ ਗੁਰ ਚਰਣੀ ਚੇਤ ਲਾਈ ਹੈ ਜਿਸ ਭਾਵੈ ਤਿਸ ਆਪੇ ਦੀ ਗੁਰਮੁਖ ਨਾਮ ਪਧਾਰੁਥ ਲੇ ਆਪੇ ਕਿਰਪਾ ਕਰੇ ਨਾਮ ਦੇਵੈ ਨਾਨਕ ਨਾਮ ਸਮਾਈ ਹੈ ਗਿਆਨ ਰਤਨ ਮਨ ਪਰਗਟ ਭਇਆ ਨਾਮ ਪਦਾਰਥ ਸਹਜੇ ਲਿਆ ਏਹ ਵਡਿਆਈ ਗੁਰ ਤੇ ਪਾਈ ਸਤਗੁਰ ਕੋ ਸਦ ਬਾਲੇ ਜਾਈ ਹੈ ਪ੍ਰਗਟਿਆ ਸੂਰ ਨਿਸੇ ਮਿੱਟਿਆ ਅੰਧਿਆਰਾ ਅਗਿਆਨ ਮਿੱਟਿਆ ਗੁਰ ਰਤਨ ਅਪਾਰਾ ਸਤਗੁਰ ਗਿਆਨ ਰਤਨ ਅਤਿ ਭਾਰੀ ਕਰਮ ਮਿਲੈ ਸੁਖ ਪਾਈ ਹੈ ਗੁਰਮੁਖ ਨਾਮ ਪਰਾ ਗੱਟੀ ਹੈ ਸੋਏ ਚਹੁ ਜੁਗ ਨਿਰਮਲ ਹੱਛਾ ਲੋਏ ਨਾਮੇ ਨਾਮੇ ਰਤੇ ਸੁਖ ਪਾਇਆ ਨਾਮੇ ਰਹਿਆ ਲਿਬ ਲਾਈ ਹੈ ਗੁਰਮੁਖ ਨਾਮ ਪ੍ਰਾਪਤ ਹੋਵੈ ਸਹਜੇ ਜਾਗੈ ਸਹਜੇ ਸੋਵੈ ਗੁਰਮੁਖ ਨਾਮ ਸਮਾਇ ਸਮਾਵੈ ਨਾਨਕ ਨਾਮ ਧਾਈ ਹੈ ਭਗਤਾ ਮੁਖ ਅੰਮ੍ਰਿਤ ਹੈ ਬਾਣੀ ਗੁਰਮੁਖ ਹਰਨਾਮ ਆਖੇ ਵਖਾਣੀ ਹਰ ਹਰ ਕਰਤ ਸਦਾ ਮਨ ਬਿਗਸੈ ਹਰ ਚਰਣੀ ਮਨ ਲਾਈ ਹੈ ਹਮ ਮੂਰਖ ਅਗਿਆਨ ਗਿਆਨ ਕਿਛ ਨਹੀਂ ਸਤਗੁਰ ਤੇ ਸਮਝ ਪੜੀ ਮਨ ਮਾਹੀ ਹੋ ਹੋ ਦਇਆ ਕਿਰਪਾ ਕਰ ਹਰ ਜੀਓ ਸਤਿਗੁਰ ਕੀ ਸੇਵਾ ਲਾਈ ਹੈ ਜਿਨ ਸਤਿਗੁਰ ਜਤ ਤਿਨ ਏਕ ਪਛਾਤਾ ਸਰਬੇ ਰਾਵ ਰਹਿਆ ਸੁਖ ਦਾਤਾ ਆਤਮ ਚੀਨੇ ਪਰਮ ਪਦ ਪਾਇਆ ਸੇਵਾ ਸੁਰਤ ਸਮਾਈ ਹੈ ਜਿਨ ਕੋ ਆਦ ਮਿਲੀ ਵਡਿਆਈ ਸਤਿਗੁਰ ਮਨ ਵਸਿਆ ਲੇ ਬਲਾਈ ਆਪੇ ਮਿਲਿਆ ਜਗ ਜੀਵਨ ਦਾਤਾ ਨਾਨਕ ਅੰਕ ਸਮਾਈ ਹੈ ਸਤਿਗੁਰ ਮਨ ਵਸਿਆ ਲੇ ਬਲਾਈ ਆਪੇ ਮਿਲਿਆ ਜਗ ਜੀਵਨ ਦਾਤਾ ਨਾਨਕ ਅੰਕ ਸਮਾਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਆਪ ਜੀ ਸਰਵਣ ਕਰ ਰਹੇ ਸੀ ਮਹਾਨ ਜਾਬ ਸ੍ਰੀ ਸਹਿਜ ਪਾਠ ਤਨਗੁਰ ਗੁਰਦੈਸ ਸਾਹਿਬ ਜੀ ਮਹਾਰਾਜੀ ਦੇ ਪਾਵਨ ਅੰਗ 1070 ਤੱਕ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ ਆਪਾਂ ਉਹਨਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਜੋਦੀ ਕਰ ਰਹੇ ਹਾਂ ਸਾਰੇ ਮਿਲ ਕੇ ਸਤਿਗੁਰ ਜੀ ਕਿਰਪਾ ਕਰਨ ਉਪਦੇਸ਼ ਸੰਦੇਸ਼ ਸਾਡੇ ਹਿਰਦੇ 'ਚ ਵਸੇ ਸਾਡਾ ਜੀਵਨ ਸਫਲ ਹੋਵੇ ਤਾਂ ਆਪ ਜੀ ਧੰਤਾ ਦੇ ਯੋਗ ਹੋ ਸਾਰੇ ਪ੍ਰਵਾਜ ਜਨਰਲ ਬਾਣੀ ਪੜ ਰਹੇ ਹੋ ਸੁਣ ਰਹੇ ਹੋ ਤੋ ਸਤਿਗੁਰ ਜੀ ਕਿਰਪਾ ਕਰਨ ਸਭ ਦੇ ਘਰ ਪਰਿਵਾਰਾਂ ਸੁਖ ਸ਼ਾਂਤੀ ਵਰਤਾਂਣ ਤੁੰਦੁਤੀਆਂ ਬਖਸ਼ਣ ਆਪਣੇ ਨਾਮ ਨਾਲ ਜੋੜਨ ਗੁਰੂ ਦੀ ਬਾਣੀ ਆਪਾਂ ਪੜ ਸਕੀਏ ਸੁਣ ਸਕੀਏ ਇਹ ਅਰਦਾਸ ਆਪਾਂ ਕਰੀਏ ਤੋ ਆਓ ਅਗਲੀ ਸੇਵਾ ਲੈ ਕੇ ਤੁਹਾਡੀ ਸੇਵਾ ਜੀ ਫਿਰ ਹਾਜ਼ਰ ਹੋਵਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ